ए प्रोग्राम प्राइम एशिया टीवी दी प्रॉपर्टी है। इस दे कंटेंट नू ऑडियो या फिर वीडियो रूप विच चोरी करके यूट्यूब फेसबुक या होर किसे माध्यम राही वर्तना कॉपीराइट कानून दी उलंघना है। अजिहा करन ते कानूनी कार्रवाई की जाएगी। प्राइम एशिया टीवी देखने वाले सारे दर्शकों का स्वागत है। दोस्तों मैं हाँ स्वर्ण सिंह टैणा, हर रोज़ की तरह ही प्रोग्राम खबर की खबर लेके हाज़र हाँ। तुसी कोई अखबार चुक लवो, तुसी कोई टीवी चैनल देखने लग पवो, तुसी कोई वैबसाइट जाके गूगल ते होर थावां दे उत्ते देखो, जां तुसी कोई होर चीज़ मीडिया दे नाल जुड़ी हुई देखो, तुहानूं अपने आप पता लग जाएगा कि सब तो वध खबरां अज दी तरीक दे विच किहदे बारे आ रहियां ने। ते उह खबरां ने हनीप्रीत दे बारे। हनीप्रीत पाकिस्तान वल भज गई, कदे ये खबर आ जाती है। नहीं नहीं, हनीप्रीत तां नेपाल दे विच जाके लुक गई है, कदे खबर ये आउंदी है। हनीप्रीत तां आंध्र प्रदेश दे वल चली गई, कदे ये खबर आउंदी है। ते हनीप्रीत तां आस्ट्रेलिया भज गई, कदे ये खबर आ जाती है। मैनू कदे कदे ये जापदा ये सारियां खबरां पढ़ सुन के देख के कि हनीप्रीत भारत दा सब तो वड्डा मुद्दा बन चुकिया। इउं जापदा भी जेकर वह ना मिली तो भारत दा बहुत वड्डे पद्धर दे उत्ते नुकसान हो जाना है, ते जेकर वह मिल जाए तो भारत का लाभ बड़ा होना। ये कई सज्जन ये गल कहते हैं कि हनीप्रीत नूं पालना इस करके जरूरी है क्योंकि वह डेरेदार दे बहुत सारे राज जानती है, क्योंकि वह पापा की परी है। पर मैं ये सोचना कि इहोजा हुण किहड़ा राज बाकी है जिहड़ा हनीप्रीत जानती होगी तो असी जां तुसीं जां बाकी मीडिया वाले नहीं जानते, क्योंकि कहरी कहरी गल तां हुण तक लोगों के सामने आ चुकी है। डेरेदार ने अध्यात्मिकता के नाँ के उत्ते जो जो कुछ किया, डेरेदार ने मन आईया जिस कदर जदों जदों जिवें जिवें कीतियां, हर कोई तां तुहाडे सामने आ गया चिट्टे दिन दे वांगू हुण साफ ने गल्लां सारियां। तो मैनूं नहीं जापदा कि हनीप्रीत दे मिलण दे नाल ही इहोजा कोई खुलासा होगा जिहड़ा हुण तक होया नहीं, पर क्योंकि उहदे उत्ते परचा दर्ज है, क्योंकि वह इस वक्त भगौड़ी है, क्योंकि उहदे खिलाफ लुकआउट नोटिस जारी है, इस करके फड़ना तो उहनूं जरूरी है। पर जिस तरीके दे नाल मीडिया दे वल्लों चिटकारे लै लै के गल्लां पेश कीतियां जा रहियां ने, मैं उहदे उत्ते थोड़ा जिहा हैरान भी हाँ, क्योंकि भारत दे विच बहुत कुछ हर रोज़ वापर रहा, उहदे वल भी हुण सानूं गौर फरमाई करनी चाहीदी है। मैनूं कदे कदे ये भी जापन लग जाता दोस्तों कि जिस तरीके नाल हनीप्रीत नूं एक इहोजा चेहरा बना दिता गया जिहदी बहुत वड्डी पाल है। इउं जापदा भी जिवें एक फिल्म हुंदी सीगी अमिताभ बच्चन की कि इन्ने मुल्कां दी पुलिस उहनूं लभदी फिरदी आ, पर डॉन आ जिहड़ा उह किसे तों फड़िया नहीं जांदा। उह गल बनी पई आ हनीप्रीत दे नाल, ते हनीप्रीत दे उत्ते हो सकदा आउंदे समें दे विच कोई हिंदी दी फिल्म भी बन जावे, क्योंकि बॉलीवुड वाले भी इस मामले दे विच वेहले आ। जिहड़ा भी कोई माड़ा मोटा मशहूर हुंदा, भावें वह गलत कम करके होवे भावें वह सही कम करके होवे, सही कम वालियां दे उत्ते फिल्मां बननियां भी चाहीदियां ने, पर जिहड़े लोग अपराध नाल जुड़े ने, जिहड़े लोग अवलियां गल्लां करके चर्चा दे विच आउंदे ने, उहनां दे उत्ते फिल्मां वाले इकदम फैसला लै लैंदे ने, क्योंकि वह जानते होंगे ने कि यह चर्चित चेहरा, ये बाबत फिल्म बनावांगे तां ही नोट कमावांगे। सो पापा दी परी मेरा ख्याल आ भी इन्नी क मशहूर हो गई है भी पापा जेल दे विच है ते परी आ जिहड़ी वह इस वक्त कित्थे आ कुछ कह तां नहीं सकते, पर मशहूर बड़ी हो गई है। हुण जिहड़ी हरियाणे की पुलिस है उहदे वल्लों कुछ क इहो जिहे लोकां दे नां ते चेहरे नशर किए गए मीडिया दे विच जिहड़े 25 अगस्त नूं दंगे भड़काउण दे मामले दे विच दोषी आ। इहदे विच आदित्या इंसा भी है, ये हनीप्रीत भी है, तो कई होर चेहरे भी शामिल है। दो चेहरे तो पछाणे जाने वाले आ, बाकियां नूं बहुते आपां नहीं पछाणदे, पर इन्हां लोकां दे चेहरे आ जिहड़े तस्वीरां ने जिहड़ियां वह बहुत देर बाद नशर कीतियां गईयां ने, ये एक वक्खरा सवाल है, पर फिर भी ये तस्वीरां नशर कर दित्तियां गईयां ने देर बाद ही सही। तो लोगों नूं पालण दे विच सहयोग भी देना चाहिए कि यह बंदा कित्थे हो सकता कित्थे नहीं, बाकी कौन कदों लभेगा कुछ कह नहीं सकते, पर रिपोर्ट जो कुछ कहती है उहदा वेरवा इस तरीके नाल आ कि साधवियां दी पत्त लुट्टन वाले डेरा मुखी गुरमीत राम रहीम दी गोद लई धी हनीप्रीत, जो 25 अगस्त नूं रोहतक दी सुनारिया जेल तो जाण बाद फरार है। पंचकूला दे विच डेरा प्रेमियां वल्लों कीती गई हिंसा दे विच लुड़ींदे 45 जण्यां दी सूची दे विच सिखर दे उत्ते है। हरियाणा पुलिस की वैबसाइट के उत्ते 45 मोस्ट वांटड व्यक्तियों की सूची में डेरे का साबका तर्जमान डॉक्टर आदित्या इंसा दूजे नंबर के उत्ते है। हनीप्रीत ते आदित्या दीयां तस्वीरां ते नां अपलोड किए गए ने, जबकि बाकी 43 व्यक्तियों दीयां सिर्फ तस्वीरां ही पोस्ट कीतियां गईयां ने। हिंसा भड़काउण वाले इन्हां व्यक्तियों बारे सूचना देने की अपील करदिआं पुलिस ने
तीन चार मोबाइल नंबर भी जारी किए ने ते व्हाट्सएप नंबर भी जारी कर दिए गए ने। DGP BS संधू ने चेतावनी दी है कि जेकर हनीप्रीत आदित्या ते पवन इंसा वर्गे लोड़ींदे व्यक्ति जांच दे विच शामिल ना होए तां उन्हां नूं भगौड़े करार देण लई पुलिस वल्लों अदालत दे विच पहुँच की जाएगी। इस खबर के उत्ते टिप्पणी करदे दोस्तो पहली गल तां असीं ये कहांगे कि हनीप्रीत नूं असमान खा गया जां जमीन निकल गई, इहदे बाबत हाले तक किसी नूं कुछ पता नहीं लग रहा। हरियाणे के जिहड़े पुलिस के मुखी ने BS संधू होरी उन्हां नूं पत्रकारां ने पिछले दिनी सवाल किए ने कि हनीप्रीत नेपाल भज गई। उन्होंने बड़े दावे नाल ये गल कही है कि वह किधरे नेपाल नहीं भजी, पर उन्हूं पालन दे लई असी टीमां बनाईआं होईआं ने ते बहुत जल्द वह लभ भी जाएगी। इस तरीके नाल बाकी जड़े ने हाले तक हथ नहीं आ रहे पुलिस दे उन्हां नूं लभण दे लई भी BS संधू होरां ने गल कही है, पर हरियाणे की पुलिस कदों ते किन्नी क कामयाबी इन्हां लोकां नूं लभण दे विच हासिल करेगी ये वक्त के उत्ते निर्भर करने गल है। पर कुछ एक गल्लां होर जुड़ियां ने जिहड़ियां डेरे नाल वह भी सांझियां करनियां बनदियां ने। हरियाणे की पुलिस की जिहड़ी एक SIT बनाई गई है यानी कि स्पैशल इन्वेस्टिगेशन टीम उहदे वल्लों नोट्स दे के जिहड़ी सदी गई सी चेयरपर्सन डेरे की विपासना उहदे कोलों 3 घंटे पुछगिछ की गई है पुलिस के वल्लों ते बाकी गल्लां दे उत्ते तां मिट्टी पा दित्ती है विपासना ने। पर एक गल उहने जरूर कही है कि 25 ते 26 अगस्त की दरमियानी रात को हनीप्रीत डेरे दे विच आई सी सिरसे वाले दे विच, उस तों बाद वह कित्थे चली गई है मैनू भाई इहदे बारे कुछ पता नहीं। इस तों इलावा उहने इह गल कही है कि आदित्या इंसा किधर गया, कदों गया, किवें गया, ये बाबत भी सानू कुछ पता नहीं। सो कहने का भाव यह है कि 3 घंटे की पुछगिछ के विपासना के वलों बहुता कुछ SIT के पल्ले नहीं पाया गया। हुण दोबारा उन्हें फिर कदों बुलाया जाएगा तो कदों नहीं बुलाया जाएगा कुछ कह नहीं सकते। एक जानकारी ये मुतलक दोस्तों होर आई है कि जेडे डेरे दे वलों स्कूल जां कॉलेज चलाए जाते हैं उन्होंने दोबारा खोल दिता गया, पर विद्यार्थी हुण इत्थे आके राजी नहीं। डेरे दे वलों शाह मस्ताना कुड़ियों का स्कूल, शाह मस्ताना मुंडियां का स्कूल, शाह मस्ताना कुड़ियां दा कॉलेज ते शाह मस्ताना मुंडियां दा कॉलेज यानी कि स्कूल ते कॉलेज चलाए जांदे ने। एक BED कॉलेज भी है। इन्हां दे विच वड्डी गिणती दे विच विद्यार्थी पढ़दे सन यानी कि 25 अगस्त तो पहला इत्थे न्याणियां दी चहल पहल हुंदी सी, पर हुण बेशक काफ़ी दिनों तो बाद दोबारा फिर स्कूल कॉलेज खोले गए ने, पर मापे अपने बच्चों नूं इत्थे भेज के हुण राजी नहीं। तो वड्डी गिणती दे विच मापिआं दा इह कहिणा कि असीं अपने न्याणियां दे इत्थों ना कटवा के होर स्कूलों दे विच दाखल करवाउण दी इच्छा रखदे आ। इक्कड़ दुक्कड़ स्कूल गए ने पिछले दिनी जदों पहले दिन दोबारा फिर स्कूल खुले आ, कॉलेज खुले आ कई दिनों तो बाद। सो कहण दा भाव यह है कि हुण विद्यार्थियों नूं मापे इत्थे भेज के राजी नहीं, तो मापिआं दा इह कहिणा कि जिन्ने विवाद जुड़े ने ते डेरे दी असली करतूत जदों हुण साडे सामने आ गई है ਤਾਂ ਸਾਡਾ ਮਨ ਹੀ ਨਹੀਂ ਮੰਨਦਾ ਕਿ ਅਸੀਂ ਆਪਣੇ ਫੁੱਲਾਂ ਵਰਗੇ ਨਿਆਣਿਆਂ ਨੂੰ ਇਸ ਡੇਰੇ ਦੇ ਵਿੱਚ ਪਾਈਏ, ਅਸੀਂ ਇਸ ਡੇਰੇ ਦੇ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਪੜ੍ਹਨ ਦੇ ਲਈ ਭੇਜੀਏ। ਸੋ ਕਹਿਣ ਦਾ ਭਾਵ ਦੋਸਤੋ ਇਹ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਈ ਕਿਸਮ ਦੀਆਂ ਹੋਰ ਵੀ ਖਬਰਾਂ ਆਉਣ। ਇੱਕ ਖਬਰ ਤਾਂ ਇਹ ਵੀ ਪ੍ਰਾਪਤ ਹੋਈ ਹੈ ਕਿ ਡੇਰਾ ਮੁਖੀ ਦੀ ਜਦੋਂ ਹੁਣ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ੀ ਦੁਬਾਰਾ ਹੋਈ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਛਤਰਪਤੀ ਕਾਂਡ ਅਤੇ ਰਣਜੀਤ ਸਿੰਘ ਕਤਲ ਕਾਂਡ ਦੇ ਮਾਮਲੇ ਦੀ ਜਿਹੜੀ ਆ ਸੁਣਵਾਈ ਚੱਲੀ ਹੈ, ਤਾਂ ਉਦੋਂ ਇਹ ਗੱਲ ਕਹੀ ਹੈ ਡੇਰਾ ਮੁਖੀ ਨੇ ਕਿ ਮੇਰੇ ਲੱਕ ਦੇ ਵਿੱਚ ਦਰਦ ਹੁੰਦਾ। 20 ਮਿੰਟ ਦੇ ਲਈ ਉਹਨੂੰ ਬ੍ਰੇਕ ਦਿੱਤੀ ਗਈ ਆ, ਆਰਾਮ ਦਿੱਤਾ ਗਿਆ। ਸੋ ਲੱਕ ਦੇ ਵਿੱਚ ਦਰਦ ਕਦੋਂ ਖਤਮ ਹੋਏਗਾ, ਇਹ ਬਿਮਾਰੀ ਸੱਚੀ ਮੁੱਚੀ ਦੀ ਆ ਜਾਂ ਫਿਰ ਨਕਲੀ ਹੈ, ਇਹ ਵੀ ਵਕਤ ਆਉਣ ਦੇ ਉੱਤੇ ਪਤਾ ਲੱਗੇਗਾ। ਪਰ ਹਾਲ ਦੀ ਘੜੀ ਮੀਡੀਏ ਦੇ ਵੱਡੇ ਹਿੱਸੇ ਦਾ ਧਿਆਨ ਡੇਰਾ ਮੁਖੀ ਅਤੇ ਹਨੀਪ੍ਰੀਤ ਦੀਆਂ ਖਬਰਾਂ ਨੇ ਮੱਲਿਆ ਹੋਇਆ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਂਦੇ ਛੋਟੀ ਜਿਹੀ ਬ੍ਰੇਕ। If you like this video, please subscribe the channel, like and share this video. ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। ਗੁਰਦਾਸਪੁਰ ਦੀ ਜ਼ਿਮਨੀ ਚੋਣ ਦੇ ਬਾਬਤ ਜ਼ਰੂਰ ਚਰਚਾ ਕਰਨੀ ਬਣਦੀ ਹੈ। ਆਮ ਆਦਮੀ ਪਾਰਟੀ ਦੇ ਸੁਰੇਸ਼ ਖਜੂਰੀਆ ਨਾਂ ਦੇ ਇੱਕ ਸਾਬਕਾ ਫੌਜੀ ਅਧਿਕਾਰੀ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਉਹਨਾਂ ਨੇ ਪਹਿਲ ਹਾਸਲ ਕੀਤੀ ਆ ਉਮੀਦਵਾਰ ਐਲਾਨਣ ਦੇ ਮਾਮਲੇ ਦੇ ਵਿੱਚ। ਚੰਗੀ ਵੀ ਗੱਲ ਹੈ ਕਿਉਂਕਿ ਜਦੋਂ ਤੱਕ ਬਾਕੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾਣਗੇ ਉਦੋਂ ਤੱਕ ਖਜੂਰੀਆ ਸਾਹਿਬ ਨੇ ਜਿਹੜੇ
ਉਹ ਕਾਫੀ ਹਿੱਸੇ ਦਾ ਦੌਰਾ ਜਿਹੜਾ ਉਹ ਮੁਕੰਮਲ ਕਰ ਲੈਣਗੇ, ਰਣਨੀਤੀ ਆਪਣੀ ਤੈਅ ਕਰ ਲੈਣਗੇ, ਬਾਕੀ ਸਫਲਤਾ ਮਿਲਣੀ ਜਾਂ ਨਹੀਂ ਮਿਲਣੀ ਇਹ ਇੱਕ ਵੱਖਰੀ ਗੱਲ ਹੈ। ਆਮ ਆਦਮੀ ਪਾਰਟੀ ਦੀ ਜੇਕਰ ਅਸੀਂ ਗੱਲ ਪਰੇ ਕਰ ਲਈਏ ਤਾਂ ਕਾਂਗਰਸ ਦੇ ਵਿੱਚ ਕਲੇਸ਼ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈ। ਉਹਦੇ ਪਿੱਛੇ ਕਾਰਨ ਇਹ ਆ ਕਿ ਬਾਜਵਾ ਪਰਿਵਾਰ ਨਹੀਂ ਚਾਹੁੰਦਾ ਕਿ ਜਾਖੜ ਨੂੰ ਟਿਕਟ ਮਿਲੇ, ਅਤੇ ਜਾਖੜ ਹੋਰਾਂ ਦੇ ਹੱਕ ਦੇ ਵਿੱਚ ਕੈਪਟਨ ਹੋਰੀ ਵੀ ਨੇ ਅਤੇ ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਵਿਧਾਇਕ ਨੇ ਜਿਹੜੇ ਕਾਂਗਰਸ ਦੇ ਉਹ ਵੀ ਨੇ। ਸੋ ਜਾਖੜ ਨੂੰ ਟਿਕਟ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਹੈ। ਪਰ ਭਾਜਪਾ ਜਿਹਦੀ ਕਿ ਇਹ ਸੀਟ ਸੀ, ਕਿਉਂਕਿ ਵਿਨੋਦ ਖੰਨਾ ਭਾਜਪਾ ਦੇ ਵੱਲੋਂ ਸੀ ਮੈਂਬਰ ਪਾਰਲੀਮੈਂਟ, ਇੱਥੇ ਦੋ ਚਿਹਰੇ ਕਵਿਤਾ ਖੰਨਾ ਅਤੇ ਸਵਰਨ ਸਲਾਰੀਆ ਇਸ ਵਕਤ ਦੌੜ ਦੇ ਵਿੱਚ ਸ਼ਾਮਿਲ ਨੇ। ਸਵਰਨ ਸਲਾਰੀਆ ਨੇ ਜਿਹੜੇ ਉਹਨਾਂ ਦੇ ਵੱਲੋਂ ਰਾਮਦੇਵ ਦੇ ਜਾ ਕੇ ਪੈਰ ਫੜ ਲੈ ਗਏ ਨੇ ਕਿ ਮੈਨੂੰ ਟਿਕਟ ਦਿਵਾਓ, ਕਿਉਂਕਿ ਉਹ ਰਾਮਦੇਵ ਦੇ ਖਸਮ ਖਾਸ ਲੋਕਾਂ ਦੇ ਵਿੱਚੋਂ ਇੱਕ ਨੇ। ਅਤੇ ਕਵਿਤਾ ਖੰਨਾ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੇ ਕੋਲ ਚਲੇ ਗਏ, ਕਿਉਂਕਿ ਉਹ ਉਹਨਾਂ ਦੇ ਚਹੇਤੇ ਨੇ, ਇਸ ਕਰਕੇ ਉਹ ਕਹਿੰਦੇ ਨੇ ਕਿ ਮੈਨੂੰ ਟਿਕਟ ਦਿਵਾਓ। ਸੋ ਆਉਂਦੇ ਸਮੇਂ ਦੇ ਵਿੱਚ ਚਿਹਰਾ ਕਿਹੜਾ ਹੋਊਗਾ ਸਾਹਮਣੇ, ਭਾਜਪਾ ਦੇ ਵੱਲੋਂ ਕੁਝ ਕਹਿ ਨਹੀਂ ਸਕਦੇ, ਪਰ ਪਿੱਠਵਰਤੀ ਤੌਰ ਦੇ ਉੱਤੇ ਪਰਦੇ ਦੇ ਪਿੱਛੇ ਬਾਬਿਆਂ ਦੀ ਲੜਾਈ ਵੀ ਇਸ ਵਕਤ ਚੱਲ ਰਹੀ ਹੈ ਕਿ ਸਾਡਾ ਉਮੀਦਵਾਰ ਹੋਣਾ ਚਾਹੀਦਾ, ਦੂਜਾ ਕਹਿੰਦਾ ਸਾਡਾ ਹੋਣਾ ਚਾਹੀਦਾ। ਪਰ ਇਹ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਜੇਕਰ ਜਾਖੜ ਹੋਰੀ ਮੈਦਾਨ ਦੇ ਵਿੱਚ ਅਧਿਕਾਰਤ ਤੌਰ ਦੇ ਉੱਤੇ ਨਿਤਰੇ ਆਉਂਦੇ ਨੇ, ਹਾਈਕਮਾਂਡ ਉਹਨਾਂ ਦੇ ਨਾਂ ਦੇ ਉੱਤੇ ਮੋਹਰ ਲਾ ਦਿੰਦੀ ਹੈ, ਤਾਂ ਭਾਜਪਾ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਜ਼ਰੂਰ ਹੋ ਸਕਦਾ ਹੈ। ਅਤੇ ਜੋ ਰਿਪੋਰਟ ਆਈ ਹੈ ਇਹਦੇ ਮੁਤਲਕ ਉਹਦਾ ਵੇਰਵਾ ਇਸ ਤਰੀਕੇ ਨਾਲ ਹੈ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਉਪਚੋਣ ਲਈ ਕਾਂਗਰਸ ਵੱਲੋਂ ਪ੍ਰਦੇਸ਼ ਕਾਂਗਰਸ ਪ੍ਰਧਾਨ ਸੁਨੀਲ ਜਾਖੜ ਦਾ ਨਾਂ ਅੱਗੇ ਆਉਣ ਨਾਲ ਭਾਜਪਾ ਲੀਡਰਸ਼ਿਪ ਦੇ ਖੇਮੇ ਦੀਆਂ ਚਿੰਤਾਵਾਂ ਵਿੱਚ ਵਾਧਾ ਹੋ ਗਿਆ ਹੈ। ਅਤੇ ਉਮੀਦਵਾਰ ਦਾ ਐਲਾਨ ਕਰਨ ਤੋਂ ਪਹਿਲਾਂ ਉਹਨਾਂ ਇੱਕ ਵਾਰ ਫਿਰ ਵਿਚਾਰ ਲੈਣ ਦਾ ਮਨ ਬਣਾਇਆ ਦੱਸਿਆ ਜਾ ਰਿਹਾ ਹੈ। ਭਾਜਪਾ ਵੱਲੋਂ ਮਰਹੂਮ ਲੋਕ ਸਭਾ ਮੈਂਬਰ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ ਅਤੇ ਪ੍ਰਸਿੱਧ ਸਨਅਤਕਾਰ ਸਵਰਨ ਸਲਾਰੀਆ ਵਿੱਚੋਂ ਕਿਸੇ ਇੱਕ ਨੂੰ ਉਮੀਦਵਾਰ ਬਣਾਏ ਜਾਣ ਬਾਰੇ ਵਿਚਾਰਿਆ ਜਾ ਰਿਹਾ। ਕਾਂਗਰਸ ਵੱਲੋਂ ਸੁਨੀਲ ਜਾਖੜ ਨੂੰ ਉਮੀਦਵਾਰ ਬਣਾਏ ਜਾਣ ਦੀ ਵਧੀ ਸੰਭਾਵਨਾ ਨੇ ਹਲਕੇ ਬਾਰੇ ਹੁਣ ਤੱਕ ਲੱਗਦੀਆਂ ਜਾਂ ਲਾਈਆਂ ਜਾਂਦੀਆਂ ਲਗਭਗ ਸਾਰੀਆਂ ਹੀ ਗਿਣਤੀਆਂ ਮਿਣਤੀਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਭਾਜਪਾ ਲੀਡਰਸ਼ਿਪ ਮੁੱਖ ਤੌਰ 'ਤੇ ਦੋ ਗੱਲਾਂ ਕਰਕੇ ਆਪਣੀ ਜਿੱਤ ਯਕੀਨੀ ਸਮਝ ਕੇ ਚੱਲਦੀ ਆ ਰਹੀ ਸੀ। ਪਹਿਲੀ ਗੱਲ ਕਿ ਕਾਂਗਰਸ ਦੀ ਅੰਦਰੂਨੀ ਧੜੇਬੰਦੀ ਹੱਲ ਹੋਣ ਵਾਲੀ ਨਹੀਂ, ਕਾਂਗਰਸ ਦੀ ਆਪਸੀ ਲੜਾਈ ਭਾਜਪਾ ਲਈ ਘਿਓ ਦੀਆਂ ਨਾਲਾਂ ਬਣ ਕੇ ਵੜੇਗੀ। ਦੂਜਾ, ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਨਾਲ ਲੱਗਦੇ ਭੂਆ, ਸੁਜਾਨਪੁਰ, ਗੁਰਦਾਸਪੁਰ ਅਤੇ ਦੀਨਾਨਗਰ ਹਲਕਿਆਂ ਦੀ ਵਧੇਰੇ ਹਿੰਦੀ ਬੋਲਣ ਵਾਲੀ ਹਿੰਦੂ ਵਸੋਂ ਵਿੱਚ ਉਹਨਾਂ ਦਾ ਵੋਟ ਬੈਂਕ ਬਰਕਰਾਰ ਰਹੇਗਾ। ਪਰ ਕਾਂਗਰਸ ਵੱਲੋਂ ਉਮੀਦਵਾਰ ਲਈ ਜਾਖੜ ਉੱਤੇ ਉਂਗਲ ਰੱਖੇ ਜਾਣ ਨੇ ਭਾਜਪਾ ਨੂੰ ਮੂੰਹ ਦੇ ਵਿੱਚ ਉਂਗਲਾਂ ਪਾ ਕੇ ਸੋਚਣ ਵਾਸਤੇ ਮਜਬੂਰ ਕਰ ਦਿੱਤਾ। ਭਾਜਪਾ ਪੰਜਾਬ ਦੇ ਇੱਕ ਸੀਨੀਅਰ ਆਗੂ ਨੇ ਗੈਰ ਰਸਮੀ ਗੱਲਬਾਤ ਕਰਦਿਆਂ ਕਿਹਾ ਕਿ ਜਾਖੜ ਨੂੰ ਕਾਂਗਰਸ ਉਮੀਦਵਾਰ ਬਣਾਏ ਜਾਣ ਦੀ ਯੋਜਨਾ ਸਾਡੇ ਲਈ ਤਾਂ ਹੈਰਾਨ ਕਰਨ ਵਾਲੀ ਗੱਲ ਹੋਏਗੀ। ਉਹ ਕਹਿ ਰਹੇ ਨੇ ਕਿ ਜੇਕਰ ਵਾਕਈ ਸੁਨੀਲ ਜਾਖੜ ਦੇ ਨਾਂ ਦਾ ਐਲਾਨ ਕੀਤਾ ਜਾਂਦਾ ਹੈ ਤਾਂ ਹਲਕੇ ਦੀ ਰਾਜਸੀ ਸਥਿਤੀ ਅਤੇ ਸਮੀਕਰਨਾਂ ਵਿੱਚ ਵੱਡੀ ਤਬਦੀਲੀ ਆ ਸਕਦੀ ਹੈ। ਭਾਜਪਾ ਆਗੂ ਇਹ ਗੱਲ ਪ੍ਰਵਾਨ ਕਰਦੇ ਨੇ ਕਿ ਜਾਖੜ ਦੇ ਮੈਦਾਨ ਦੇ ਵਿੱਚ ਆਉਣ ਨਾਲ ਹਿੰਦੂ ਬਹੁ ਵਸੋਂ ਵਾਲੇ ਸਰਹੱਦੀ ਖੇਤਰਾਂ ਵਿੱਚ ਉਹਨਾਂ ਲਈ ਨਵੀਂ ਚੁਣੌਤੀ ਖੜੀ ਹੋ ਸਕਦੀ ਹੈ। ਹਾਲਾਂਕਿ ਕਈ ਭਾਜਪਾ ਨੇਤਾਵਾਂ ਦਾ ਇਹ ਵੀ ਕਹਿਣਾ ਹੈ ਕਿ ਵਿਨੋਦ ਖੰਨਾ ਦੀ ਕਾਰਗੁਜ਼ਾਰੀ ਅਤੇ ਉਹਨਾਂ ਦੀ ਮੌਤ ਕਾਰਨ ਪੈਦਾ ਹੋਈ ਹਮਦਰਦੀ ਭਾਜਪਾ ਵਾਸਤੇ ਬੇਹੱਦ ਲਾਹੇਵੰਦ ਸਾਬਤ ਹੋਵੇਗੀ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ ਅਸੀਂ ਇਹ ਗੱਲ ਕਹਾਂਗੇ, ਅਸਲ ਦੇ ਵਿੱਚ ਜੇਕਰ ਅਸੀਂ ਦੂਰਦਰਸ਼ੀ ਸੋਚ ਨਾਲ ਦੇਖੀਏ ਤਾਂ ਜਿਹੜੀ ਇਹ ਗੁਰਦਾਸਪੁਰ ਦੀ ਜ਼ਿਮਨੀ ਚੋਣ ਹੈ, ਇਹ 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਣੀਆਂ ਨੇ ਆਮ ਚੋਣਾਂ, ਉਹਦੇ ਤੋਂ ਪਹਿਲਾਂ ਇੱਕ ਸੈਮੀਫਾਈਨਲ ਕਹੀ ਜਾ ਸਕਦੀ ਹੈ। ਇਹ ਚੋਣ ਇਸ ਕਰਕੇ ਵੀ ਵੱਧ ਅਹਿਮੀਅਤ ਵਾਲੀ ਹੈ ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਜ਼ਿਮਨੀ ਚੋਣ ਹੈ। ਇਹ ਚੋਣ ਇਸ ਕਰਕੇ ਵੀ ਮਹੱਤਵਪੂਰਨ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਆਪ ਦੀ ਪਰਖ ਕਰਨੀ ਹੈ ਕਿ ਅਸੀਂ ਖੜ੍ਹੇ ਕਿੱਥੇ ਕਾ। ਵਿਧਾਨ ਸਭਾ ਚੋਣਾਂ ਦੇ ਮੌਕੇ ਆਸਾਂ ਬੜੀਆਂ ਸਨ ਪਰ ਉਹਨਾਂ ਆਸਾਂ ਨੂੰ ਬੂਰ ਨਹੀਂ ਸੀ ਲੱਗਿਆ ਆਮ ਆਦਮੀ ਪਾਰਟੀ ਦੇ। ਹੁਣ ਹਾਈਕਮਾਨ ਆ ਜਿਹੜੀ ਆਮ ਆਦਮੀ ਪਾਰਟੀ ਦੀ ਉਹ ਦੇਖਣਾ ਚਾਹੁੰਦੀ ਆ ਕਿ ਭਗਵੰਤ ਮਾਨ ਅਤੇ ਸੁਖਪਾਲ ਸਿੰਘ ਖਹਿਰਾ ਇਹ ਦੋਵੇਂ ਜਾਣੇ ਰਲ ਕੇ ਉਮੀਦਵਾਰ ਨੂੰ ਕਿੱਥੇ ਕੁ ਤੱਕ ਪਹੁੰਚਾਉਂਦੇ ਨੇ, ਕਿੰਨੀ ਕੁ ਸਖ਼ਤ ਟੱਕਰ ਦਿਵਾਉਂਦੇ ਨੇ, ਕਿਹੋ ਜਿਹਾ ਪ੍ਰਚਾਰ ਚੱਲਦਾ ਅਤੇ ਇਹ ਆਪਣੀ ਅੱਖ ਦੇ ਨਾਲ ਬੰਦੇ ਦੀ ਕਿਹੋ ਜਿਹੀ ਪਰਖ ਕਰਦੇ ਨੇ, ਕਿਉਂਕਿ ਐਤਕੀ ਖਬਰਾਂ ਇਹ ਮਿਲੀਆਂ ਨੇ ਕਿ ਹਾਈਕਮਾਨ ਨੇ ਬਹੁਤਾ ਦਖਲ ਨਹੀਂ ਦਿੱਤਾ ਅਤੇ ਜਿਹੜੀ ਸੁਰੇਸ਼ ਖਜੂਰੀਆ ਹੋਰਾਂ ਦੀ ਚੋਣ ਹੈ ਇਹ ਭਗਵੰਤ ਮਾਨ ਅਤੇ ਖਹਿਰੇ ਹੋਰਾਂ ਦੀ ਮਿਲ ਕੇ ਚੋਣ ਕੀਤੀ ਗਈ ਹੈ। ਸੋ ਵਕਤ ਬੜਾ ਕੁਝ ਦੱਸੇਗਾ ਪਰ ਭਾਜਪਾ ਨੂੰ ਇਸ ਗੱਲ ਦਾ ਮਾਣ ਤਾਂ ਹੁਣ ਤੱਕ ਬੜਾ ਰਿਹਾ ਕਿ ਜਦੋਂ ਤੋਂ ਸਾਡੀ ਸਰਕਾਰ ਆਈ ਆ ਉਦੋਂ ਤੋਂ ਅਸੀਂ ਜਿੱਧਰ ਵੀ ਗਏ ਹਾਂ ਫਤਿਹ ਹਾਸਲ ਕੀਤੀ ਗਈ ਹੈ। ਪਰ ਮੈਨੂੰ ਨਿੱਜੀ ਤੌਰ 'ਤੇ ਦੋਸਤੋ ਇਹ ਜਾਪਦਾ ਵੀ ਸ਼ਾਇਦ ਫਤਿਹ ਵਾਲੀ ਗੱਲ ਐਤਕੀ ਦੁਹਰਾਈ ਨਾ ਜਾਵੇ। ਹਾਲਾਂਕਿ ਰਾਜਨੀਤੀ ਦੇ ਵਿੱਚ ਕਿਸੇ ਵੀ ਵਕਤ ਅੱਖ ਦੇ ਫੋਰ ਦੇ ਵਿੱਚ ਕੁਝ ਤੋਂ ਕੁਝ ਹੋ ਸਕਦਾ, ਪਰ ਫਿਲਹਾਲ ਤਾਂ ਅੰਦਾਜ਼ਾ ਹੀ ਨੇ ਕਿਉਂਕਿ ਨੋਟਬੰਦੀ ਦੇ ਕਰਕੇ, GST ਦੇ ਕਰਕੇ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਧਰਮ ਨਿਰਪੱਖਤਾ ਨੂੰ ਸੱਟ ਮਾਰਨ ਦੇ ਕਰਕੇ, ਭਗਵੇਂ ਕਰਨ ਦੇ ਕਰਕੇ, ਚੰਮਦੀਆਂ ਚਲਾਉਣ ਦੇ ਕਰਕੇ, ਗਊ ਰੱਖਿਆ ਦੇ ਮਾਮਲੇ ਦੇ ਉੱਤੇ ਜੋ ਜੋ ਕੁਝ ਭਾਰਤ ਦੇ ਵਿੱਚ ਲੰਘੇ ਵੇਲੇ 'ਚ ਹੋਇਆ ਉਹਦਾ ਅਸਰ ਘੱਟ ਜਾਂ ਵੱਧ ਲੋਕਾਂ ਦੇ ਉੱਤੇ ਤਾਂ ਹੈ ਹੀ। ਸੋ ਮੈਨੂੰ ਇਹ ਜਾਪਦਾ ਹੈ
ਕਿ ਸ਼ਾਇਦ ਭਾਜਪਾ ਨੂੰ ਉਹ ਮਨਚਾਹੀ ਸਫਲਤਾ ਨਾ ਮਿਲੇ ਜਿਹਦੀ ਉਹ ਆਸ ਲਾਈ ਬੈਠੀ ਹੈ। ਵੈਸੇ ਇੱਕ ਧਾਰਨਾ ਬਣੀ ਹੋਈ ਹੈ ਕਿ ਕਿਸੇ ਸੂਬੇ ਦੇ ਵਿੱਚ ਜਦੋਂ ਕੋਈ ਵੀ ਜ਼ਿਮਨੀ ਚੋਣ ਹੁੰਦੀ ਹੈ ਤਾਂ ਬਹੁਤੀ ਵਾਰ ਉਹ ਉਸ ਸੂਬੇ ਦੀ ਸੱਤਾਧਾਰੀ ਧਿਰ ਦੇ ਝੋਲੀ ਦੇ ਵਿੱਚ ਜਾਂਦੀ ਹੈ। ਸੋ ਇਹ ਵਕਤ ਦੱਸੇਗਾ, ਯਾਨੀ ਕਿ 15 ਅਕਤੂਬਰ ਦੱਸੇਗੀ ਕਿ ਕਿਹਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ, ਕਿਉਂਕਿ 11 ਅਕਤੂਬਰ ਨੂੰ ਜ਼ਿਮਨੀ ਚੋਣ ਦੀਆਂ ਵੋਟਾਂ ਪੈ ਜਾਣੀਆਂ ਨੇ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਂਦੇ ਇੱਕ ਛੋਟੀ ਜਿਹੀ ਬ੍ਰੇਕ। If you like this video, please subscribe to the channel, like and share this video. ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। GST ਦਾ ਹਰ ਕਾਰੋਬਾਰ ਦੇ ਉੱਤੇ ਇੰਨਾ ਕੁ ਮਾੜਾ ਅਸਰ ਪਿਆ ਕਿ ਬਾਜ਼ਾਰ ਦੇ ਕਿਸੇ ਵੀ ਹਿੱਸੇ ਵੱਲ ਚਲੇ ਜਾਓ, ਭਾਵੇਂ ਕੱਪੜਿਆਂ ਵਾਲੀ ਦੁਕਾਨ ਹੋਵੇ, ਭਾਵੇਂ ਰਾਸ਼ਨ ਵਾਲੀ ਦੁਕਾਨ ਹੋਵੇ, ਭਾਵੇਂ ਕਿਸੇ ਵਪਾਰੀ ਦਾ ਦਫ਼ਤਰ ਹੋਵੇ, ਭਾਵੇਂ ਕੋਈ ਫੈਕਟਰੀ ਹੋਵੇ, ਭਾਵੇਂ ਕੋਈ ਵੀ ਹੋਰ ਦੁਕਾਨ ਲਾ ਲਵੋ, ਛੋਟਾ ਜਾਂ ਵੱਡਾ ਕਾਰੋਬਾਰ ਲਾ ਲਵੋ, ਤੁਹਾਨੂੰ ਉੱਥੇ ਮੰਦੀ ਦਾ ਅਸਰ ਆਪਣੀਆਂ ਅੱਖਾਂ ਦੇ ਨਾਲ ਦੇਖਣ ਨੂੰ ਮਿਲੇਗਾ। ਕਿਉਂਕਿ ਵਪਾਰੀਆਂ ਦਾ ਇਹ ਕਹਿਣਾ ਵੀ ਸਾਨੂੰ ਤਾਂ ਲੁੱਟਿਆ ਫੁੱਟਿਆ ਗਿਆ, ਪਹਿਲਾਂ ਨੋਟਬੰਦੀ ਕਰ ਦਿੱਤੀ, ਅਸੀਂ ਲਾਈਨਾਂ ਦੇ ਵਿੱਚ ਲੱਗੇ ਰਹੇ, ਹੁਣ GST ਦੀ ਮਾਰ ਪੈ ਗਈ ਤਾਂ ਅਸੀਂ ਜਾਈਏ ਕਿੱਧਰ, ਕੰਮ ਕਰੀਏ ਜਾਂ ਨਾ ਕਰੀਏ। ਉਲਟਾ ਮੋਦੀ ਸਾਹਿਬ ਦੀ ਸਰਕਾਰ ਦੇ ਮੰਤਰੀ ਤੀਜੇ ਕਿਰਨ ਕਹਿ ਦਿੰਦੇ ਨੇ GST ਦੇ ਨਾਲ ਅਰਥ ਵਿਵਸਥਾ ਵਿੱਚ ਸੁਧਾਰ ਆਏਗਾ, GDP ਦੇ ਵਿੱਚ ਬਹੁਤ ਵਧੀਆ ਫਰਕ ਦੇਖਣ ਨੂੰ ਮਿਲੇਗਾ। ਉਹ ਕਦੋਂ ਮਿਲੇਗਾ, ਕਦੋਂ ਸੁਧਾਰ ਆਏਗਾ, ਨਾ ਤਾਂ ਮੋਦੀ ਸਰਕਾਰ ਦਾ ਕੋਈ ਮੰਤਰੀ ਜਵਾਬ ਦਿੰਦਾ ਹੈ ਅਤੇ ਨਾ ਹੀ ਵਪਾਰੀ ਭਾਈਚਾਰੇ ਨੂੰ ਕੋਈ ਸਮਝ ਪੈਂਦੀ ਹੈ। ਪਰ ਇਹ ਗੱਲ ਦੋਸਤੋ ਸੱਚੀ ਹੈ ਕਿ ਹਰ ਕਾਰੋਬਾਰ ਦੇ ਉੱਤੇ ਇੰਨਾ ਕੁ ਮਾੜਾ ਅਸਰ ਪੈ ਚੁੱਕਿਆ ਕਿ ਮੈਨੂੰ ਨਹੀਂ ਜਾਪਦਾ ਕਿ ਜੇਕਰ ਇਹ ਹਾਲਾਤ ਰਹੇ ਤਾਂ ਕਈ ਮਹੀਨੇ ਹੋਰ ਤੱਕ ਉਹ ਕਾਰੋਬਾਰੀ ਤਾਬੇ ਆਉਣਗੇ ਜਿਹੜੇ ਦਰਮਿਆਨੇ ਵਰਗ ਨਾਲ ਸੰਬੰਧਿਤ ਨੇ, ਬਾਕੀ ਵੱਡੇ ਲੋਕਾਂ ਦਾ ਆਪਾਂ ਨੂੰ ਕੁਝ ਪਤਾ ਨਹੀਂ। ਪਰ ਹੁਣ ਇੱਕ ਹੋਰ ਕਮਾਲ ਦੀ ਗੱਲ ਇਹ ਹੈ ਕਿ GST ਦੀ ਮਾਰ ਹੈ ਜਿਹੜੀ ਉਹ ਦੁਸਹਿਰੇ ਦੇ ਉੱਤੇ ਵੀ ਪੈ ਜਾਣੀ ਹੈ, ਕਿਉਂਕਿ ਬਹੁਤ ਸਾਰੀਆਂ ਦੁਸਹਿਰਾ ਕਮੇਟੀਆਂ ਨੇ ਜਿਹੜੀਆਂ 20 ਲੱਖ ਰੁਪਈਏ ਤੋਂ ਵੱਧ ਦੀ ਬੋਲੀ ਦੇ ਉੱਤੇ ਕੰਮ ਕਰਦੀਆਂ ਨੇ, ਯਾਨੀ ਕਿ ਕਿਸੇ ਨੇ ਦੁਸਹਿਰਾ ਲਾਉਣਾ, ਉਸ ਤੋਂ ਬਾਅਦ ਉਹ ਠੇਕਾ ਜਿਹੜਾ ਉਹ ਦੇ ਦਿੰਦੀਆਂ ਨੇ ਜਾਂ ਠੇਕੇ ਦੇ ਉੱਤੇ ਲੈ ਲੈਂਦੀਆਂ ਨੇ ਕਈ ਦੁਸਹਿਰਾ ਕਮੇਟੀਆਂ ਕਿ ਸਾਨੂੰ ਸਾਰਾ ਕੁਝ ਪ੍ਰਬੰਧ ਦੇ ਦਿਓ, ਅਸੀਂ ਆਪੇ ਕੰਮ ਚਲਾ ਲਵਾਂਗੇ। 20 ਲੱਖ ਰੁਪਈਏ ਤੋਂ ਵੱਧ ਵਾਲੀ ਜਿਹੜੀ ਹੋਊਗੀ ਇਹ ਸਿਸਟਮ ਹੋਊਗਾ, ਉਹਦੇ ਉੱਤੇ GST ਲੱਗੂਗੀ, ਜਿਹਦੇ ਕਰਕੇ ਪੰਜਾਬ ਦੀਆਂ ਕਈ ਦੁਸਹਿਰਾ ਕਮੇਟੀਆਂ ਪਰੇਸ਼ਾਨੀ ਦੇ ਆਲਮ ਦੇ ਵਿੱਚ ਨੇ, ਕਿਉਂਕਿ ਕਈ ਥਾਵਾਂ ਦੇ ਉੱਤੇ ਤਾਂ 25-25, 30-30, 50-50 ਲੱਖ ਰੁਪਈਆ ਦੁਸਹਿਰਾ ਮਨਾਉਣ ਦੇ ਉੱਤੇ ਲਾਇਆ ਜਾਂਦਾ ਹੈ। ਅਤੇ ਉੱਥੇ ਹੁਣ ਜਦੋਂ GST ਦੀ ਮਾਰ ਪਏਗੀ ਤਾਂ ਜਿਹੜੀ ਸਾਈਕਲ ਸਟੈਂਡ ਦੇ ਵਿੱਚ ਪਰਚੀ 10 ਰੁਪਏ ਦੀ ਹੁੰਦੀ ਹੈ ਉਹ 30 ਰੁਪਏ ਦੀ ਹੋ ਜਾਏਗੀ, ਜਿਹੜੇ ਝੂਲੇ ਲੱਗੇ ਹੁੰਦੇ ਨੇ 25 ਜਾਂ 30 ਰੁਪਈਏ ਦੇ ਵਿੱਚ ਉਹ 80 ਰੁਪਈਏ ਦੇ ਹੋ ਜਾਣਗੇ। ਸੋ ਜਿਹੜੇ ਲੋਕਾਂ ਦੀ ਜੇਬ ਕੱਟੀ ਜਾਊਗੀ ਉਹਨਾਂ ਨੇ ਲੋਕਾਂ ਦੇ ਕੋਲੋਂ, ਸਾਡੇ ਕੋਲੋਂ, ਤੁਹਾਡੇ ਕੋਲੋਂ ਪੈਸੇ ਲੈ ਕੇ ਹੀ ਉਹ ਖਰਚੇ ਪੂਰੇ ਕਰਨੇ ਨੇ। ਸੋ GST ਦਾ ਅਸਰ ਹੁਣ ਦੁਸਹਿਰੇ ਦੇ ਉੱਤੇ ਵੀ ਦੇਖਣ ਨੂੰ ਮਿਲੇਗਾ ਅਤੇ ਇਹਦੇ ਬਾਬਤ ਰਿਪੋਰਟ ਜੋ ਮਿਲੀ ਹੈ ਉਹਦਾ ਵੇਰਵਾ ਇਸ ਤਰੀਕੇ ਨਾਲ ਕਿ 1 ਜੁਲਾਈ ਤੋਂ ਮੁਲਕ ਭਰ ਦੇ ਵਿੱਚ ਲਾਗੂ ਹੋਏ ਵਸਤਾਂ ਅਤੇ ਸੇਵਾਵਾਂ ਕਰ ਦੀ ਮਾਰ ਪਹਿਲਾਂ ਵਪਾਰੀ ਅਤੇ ਕਾਰੋਬਾਰੀ ਹੀ ਚੱਲ ਰਹੇ ਸਨ, ਪਰ ਹੁਣ ਤਿਉਹਾਰੀ ਸੀਜ਼ਨ ਦੇ ਵਿੱਚ ਇਸ ਦੀ ਮਾਰ ਦੁਸਹਿਰਾ ਮੇਲਿਆਂ ਦੇ ਉੱਤੇ ਵੀ ਪੈਣ ਲੱਗੀ ਹੈ। GST ਵਿਭਾਗ ਨੇ ਸੂਬੇ ਦੇ ਵੱਡੇ ਦੁਸਹਿਰਾ ਮੇਲਿਆਂ ਜਿਨ੍ਹਾਂ ਦਾ ਠੇਕਾ ਮੇਲਾ ਕਮੇਟੀਆਂ ਨੇ 20 ਲੱਖ ਰੁਪਏ ਤੋਂ ਉੱਪਰ ਕੀਤਾ ਹੈ ਨੂੰ ਨੋਟਿਸ ਦੇਣ ਦੀ ਤਿਆਰੀ ਕਰ ਲਈ ਹੈ। ਲੁਧਿਆਣਾ ਦੇ ਸਭ ਤੋਂ ਪੁਰਾਣੇ ਸ਼੍ਰੀ ਰਾਮਲੀਲਾ ਮੈਦਾਨ ਦ੍ਰੇਸੀ ਵਿੱਚ ਲਗਾਏ ਗਏ ਮੇਲੇ ਵਿੱਚ ਰਾਮਲੀਲਾ ਕਮੇਟੀ ਨੂੰ 10 ਲੱਖ ਰੁਪਏ ਦਾ ਨੋਟਿਸ ਵੀ ਭੇਜਿਆ ਗਿਆ ਹੈ। GST ਪ੍ਰਸ਼ਾਸਨ ਨੇ ਹੁਣ ਬਾਕੀ ਮੇਲਿਆਂ ਨੂੰ ਵੀ ਅਜਿਹੇ ਨੋਟਿਸ ਦੇਣ ਦੀ ਤਿਆਰੀ ਖਿੱਚ ਲਈ ਹੈ। ਦਰਅਸਲ ਜਿਨ੍ਹਾਂ ਮੇਲਿਆਂ ਦਾ ਠੇਕਾ 20 ਲੱਖ ਰੁਪਏ ਤੋਂ ਉੱਪਰ ਹੈ ਉਹ GST ਦੇ ਦਾਇਰੇ ਵਿੱਚ ਆ ਗਏ ਨੇ। ਦ੍ਰੇਸੀ ਵਿੱਚ ਲੱਗਣ ਵਾਲੇ ਦੁਸਹਿਰਾ ਮੇਲੇ ਲਈ ਰਾਮਲੀਲਾ ਕਮੇਟੀ ਨੇ 56,20,000 ਰੁਪਏ ਦੇ ਵਿੱਚ ਮੇਲੇ ਦਾ ਠੇਕਾ ਦਿੱਤਾ ਹੈ। ਉਸ ਉੱਤੇ 18% GST ਦੇ ਹਿਸਾਬ ਨਾਲ ਕਮੇਟੀ ਨੂੰ 10 ਲੱਖ ਅਤੇ 11,000 ਰੁਪਏ ਦੇ ਕਰੀਬ GST ਦੇ ਰੂਪ ਦੇ ਵਿੱਚ ਜਮ੍ਹਾਂ ਕਰਵਾਉਣੇ ਪੈਣਗੇ। ਵਿਭਾਗ ਦਾ ਕਹਿਣਾ ਹੈ ਕਿ ਇਹ ਮੇਲਾ 20 ਲੱਖ ਰੁਪਏ ਸਾਲਾਨਾ ਰੈਂਟਲ ਇਨਕਮ ਤੋਂ ਵੱਧ ਦੇ ਦਾਇਰੇ ਵਿੱਚ ਆਉਂਦਾ ਹੈ। ਰਾਮਲੀਲਾ ਕਮੇਟੀ ਦੇ ਪ੍ਰਧਾਨ ਸੰਜੀਵ ਕੁੰਦਰਾ ਨੇ ਕਿਹਾ ਕਿ ਕਮੇਟੀ ਨੂੰ ਮੇਲੇ ਉੱਤੇ GST ਲਾਏ ਜਾਣ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ ਅਤੇ ਨਾ ਹੀ ਕਮੇਟੀ ਦੇ ਕੋਲ ਕੋਈ GST ਨੰਬਰ ਹੈ। ਇਸ ਖਬਰ ਦੇ ਉੱਤੇ ਸੰਖੇਪ ਦੇ ਵਿੱਚ ਟਿੱਪਣੀ ਕਰਦਿਆਂ ਦੋਸਤੋ ਅਸੀਂ ਇਹ ਗੱਲ ਕਹਾਂਗੇ ਕਿ ਰਾਮਲੀਲਾ ਕਮੇਟੀਆਂ ਨੇ ਜਿਹੜੀਆਂ ਉਹ ਪੈਸੇ ਇਕੱਠੇ ਕਰਦੀਆਂ ਨੇ, ਕਈ ਵਾਰ ਇਹਨਾਂ ਨੂੰ ਰਾਜਨੀਤਿਕ ਲੋਕ ਫੰਡ ਵੀ ਦਿੰਦੇ ਨੇ ਅਤੇ ਕਈ ਵਾਰ ਇਹ ਪਰਚੀਆਂ ਕੱਟ ਕੱਟ ਕੇ ਵੀ ਵਿਚਾਰੇ ਪੈਸੇ ਇਕੱਠੇ ਕਰਦੇ ਨੇ। ਹਾਲਾਂਕਿ ਤਿਉਹਾਰ ਅਸੀਂ ਜਿਹੜੇ ਰੂਪ ਦੇ ਵਿੱਚ ਮਨਾਉਂਦੇ ਹਾਂ
ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਪੀੜ ਪੜਾਕੇ ਦੀ ਗੱਲ ਕਰਦੇ ਹਾਂ, ਖੜਕੇ ਦੜਕੇ ਦੀ ਗੱਲ ਕਰਦੇ ਹਾਂ, ਉਹ ਚਲੋ ਵੱਖਰੀਆਂ ਗੱਲਾਂ ਨੇ, ਪਰ ਬੜੇ ਮਹਿੰਗੇ ਹੋ ਗਏ ਨੇ ਦੁਸਹਿਰਿਆਂ ਵਰਗੇ ਮੇਲੇ, ਅਤੇ ਇਹਨਾਂ ਮੇਲਿਆਂ ਦੇ ਉੱਤੇ ਟੈਕਸ ਲੱਗਣ ਜਾ ਰਿਹਾ। ਇਹ ਪ੍ਰਸ਼ਾਸਨ ਕਹਿੰਦਾ ਵੀ ਜਦੋਂ ਤੁਸੀਂ ਇੰਨੇ ਪੈਸੇ ਖਰਚ ਕਰਦੇ ਹੋ ਤਾਂ ਫਿਰ ਜੋ ਬਣਦਾ ਹਿੱਸਾ ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਸਾਨੂੰ ਵੀ ਉਹ ਜਮ੍ਹਾਂ ਕਰਵਾਓ, ਜਿਹਦੇ ਕਰਕੇ ਰਾਮਲੀਲਾ ਕਮੇਟੀਆਂ ਵੀ ਹੁਣ ਖਾਸੀਆਂ ਔਖੀਆਂ ਭਾ ਰਹੀਆਂ ਨੇ। ਪਰ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਹਿੰਦੂ ਭਾਈਚਾਰੇ ਦੀ ਪ੍ਰਤੀਨਿਧਤਾ ਕਰਨ ਵਾਲੀ ਖਾਸ ਤੌਰ ਦੇ ਉੱਤੇ ਭਾਜਪਾ ਅਤੇ ਹਿੰਦੂ ਭਾਈਚਾਰੇ ਦਾ ਸਭ ਤੋਂ ਮਹੱਤਵਪੂਰਨ ਤਿਉਹਾਰ ਦੁਸਹਿਰਾ, ਬਾਕੀ ਵੀ ਕਈ ਨੇ, ਵੈਸੇ ਅਸੀਂ ਜਾਤ ਪਾਤ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਇਹੋ ਜਿਹੀ ਗੱਲ ਦੇ ਵਿੱਚ ਯਕੀਨ ਨਹੀਂ ਰੱਖਦੇ, ਪਰ ਕਿਉਂਕਿ ਤਿਉਹਾਰ ਕਈ ਵੰਡੇ ਹੋਏ ਨੇ ਤਾਂ ਗੱਲ ਕੀਤੀ ਹੈ। ਇਸ ਕਰਕੇ ਹੁਣ ਦੁਸਹਿਰਾ ਕਮੇਟੀਆਂ ਵਾਲਿਆਂ ਦੀ ਨਾਰਾਜ਼ਗੀ ਹੈ ਜਿਹੜੀ, ਉਹ ਭਾਜਪਾ ਦੇ ਸਥਾਨਕ ਆਗੂਆਂ ਨੂੰ ਸਹੇੜਨੀ ਪਏਗੀ। ਜਦੋਂ ਉਹਨਾਂ ਦੇ ਪਿੜ ਪੱਲੇ ਪੈ ਗਈ ਤਾਂ ਉਹ ਆਪੇ ਉੱਪਰ ਜਾ ਕੇ ਦੱਸਣਗੇ ਵੀ ਆਪਣੀਆਂ ਵੋਟਾਂ ਇਹ ਵੀ ਟੁੱਟ ਸਕਦੀਆਂ ਨੇ, ਕਿਉਂਕਿ ਜਿਨ੍ਹਾਂ ਦੀ ਜੇਬ ਦੇ ਵਿੱਚੋਂ 10 ਲੱਖ ਰੁਪਈਆ GST ਦੇ ਰੂਪ 'ਚ ਜਾਣਾ, ਉਹਨਾਂ ਨੇ ਹੁਣ ਕੋਈ ਆਸ਼ੀਰਵਾਦ ਦਾ ਛਾਪੜਾ ਤਾਂ ਦੇਣਾ ਨਹੀਂ, ਉਹਨਾਂ ਨੇ ਤਾਂ ਗਾਲਾਂ ਕੱਢਣੀਆਂ। ਇਸ ਕਰਕੇ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਦੁਸਹਿਰੇ ਵਰਗੇ ਤਿਉਹਾਰਾਂ ਦੇ ਮੌਕੇ ਦੇ ਉੱਤੇ ਜੋ GST ਦਾ ਅਸਰ ਪੈ ਰਿਹਾ ਜਾਂ ਹੋਰ ਕਈ ਤਿਉਹਾਰਾਂ ਦੇ ਉੱਤੇ ਵੀ ਪਏਗਾ, ਉਹਦੇ ਕਰਕੇ ਵੀ ਭਾਜਪਾ ਨੂੰ ਮੂੰਹ ਦੀ ਖਾਣੀ ਪਵੇ। ਪਰ ਕੁੱਲ ਮਿਲਾ ਕੇ ਇਹ ਗੱਲ ਕਹਿਣੀ ਬਣਦੀ ਹੈ ਕਿ GST ਦੇ ਕਰਕੇ ਬਾਜ਼ਾਰ ਦਾ ਸਿਸਟਮ ਪੂਰੀ ਤਰ੍ਹਾਂ ਹਿੱਲਿਆ ਪਿਆ। ਦੋਸਤੋ, ਭਾਰਤ ਦੇ ਪੈਟਰੋਲੀਅਮ ਮੰਤਰੀ ਧਰਮਿੰਦਰ ਪ੍ਰਧਾਨ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਤੇਲ ਦੀਆਂ ਕੀਮਤਾਂ ਜਿਹੜੀਆਂ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਭਾਰਤ ਦੇ ਅੰਦਰ ਬੇਹੱਦ ਵਧੀਆਂ ਨੇ, ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ GST ਦੇ ਦਾਇਰੇ ਦੇ ਵਿੱਚ ਲੈ ਕੇ ਆਉਂਦਾ ਜਾਵੇ, ਅਤੇ ਜੇਕਰ ਇਹ GST ਦੇ ਦਾਇਰੇ ਵਿੱਚ ਆ ਗਈਆਂ ਤਾਂ ਦੀਵਾਲੀ ਤੋਂ ਪਹਿਲਾਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਹੋ ਸਕਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਜਦੋਂ ਮੀਡੀਏ ਦੇ ਵਿੱਚ ਇੰਨੀਆਂ ਉੱਭਰ ਕੇ ਖਬਰਾਂ ਆਈਆਂ, ਚਾਰੇ ਪਾਸੇ ਮੋਦੀ ਸਰਕਾਰ ਦੀ ਤੋਏ ਤੋਏ ਹੋਣ ਲੱਗ ਪਈ, ਤਾਂ ਧਰਮਿੰਦਰ ਪ੍ਰਧਾਨ ਨੂੰ ਵੀ ਚੇਤਾ ਆਇਆ ਕਿ ਭਾਈ GST ਦੇ ਨਾਲ ਇੱਕ ਹੱਲ ਕੱਢਿਆ ਜਾ ਸਕਦਾ ਹੈ। ਜਿੱਥੇ ਤਾਂ GST ਦੇ ਨਾਲ ਮੁੱਲ ਵਧਣਾ ਚੀਜ਼ਾਂ ਦਾ, ਉਹ ਤਾਂ ਪਹਿਲਾਂ ਹੀ ਲਾਗੂ ਕਰ ਦਿੱਤਾ ਗਿਆ, ਅਤੇ ਜਿੱਥੇ ਘਟਣ ਦੀ ਆਸ ਹੈ ਉੱਥੇ ਹਾਲੇ ਤੱਕ ਸੋਚਿਆ ਵਿਚਾਰਿਆ ਜਾਵੇਗਾ। ਯਾਨੀ ਕਿ ਇਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ GST ਕੌਂਸਲ ਦੇ ਵੱਲੋਂ ਇਸ ਮਸਲੇ ਨੂੰ ਵਿਚਾਰਿਆ ਜਾਵੇਗਾ। ਪੰਜਾਬ ਦੇ ਵਿੱਚ ਆਏ ਸਨ ਧਰਮਿੰਦਰ ਪ੍ਰਧਾਨ, ਅਤੇ ਉਹਨਾਂ ਨੇ ਕਿਹੜੀਆਂ ਕਿਹੜੀਆਂ ਗੱਲਾਂ ਕਹੀਆਂ ਨੇ ਇਹਦਾ ਵੇਰਵਾ ਇਸ ਤਰੀਕੇ ਨਾਲ ਹੈ ਕਿ ਕੇਂਦਰੀ ਪੈਟਰੋਲੀਅਮ ਮੰਤਰੀ ਅਤੇ ਹੁਨਰ ਵਿਕਾਸ ਮੰਤਰੀ ਧਰਮਿੰਦਰ ਪ੍ਰਧਾਨ ਨੇ ਅੰਮ੍ਰਿਤਸਰ ਦੇ ਵਿੱਚ ਪਹੁੰਚ ਕੇ ਸੰਕੇਤ ਦਿੱਤਾ ਕਿ ਦੀਵਾਲੀ ਤੱਕ ਤੇਲ ਦੀਆਂ ਕੀਮਤਾਂ ਘੱਟ ਸਕਦੀਆਂ ਨੇ, ਅਤੇ ਤੇਲ ਉੱਤੇ GST ਲਾਗੂ ਹੋਣਾ ਖਪਤਕਾਰ ਦੇ ਪੱਖ ਵਿੱਚ ਰਹੇਗਾ, ਅਤੇ ਆਸ ਹੈ ਕਿ ਛੇਤੀ ਹੀ ਸਾਰੇ ਸੂਬੇ ਅਤੇ GST ਕੌਂਸਲ ਤੇਲ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਲੈਣਗੇ। ਉਹ ਪੰਜਾਬ ਸਰਕਾਰ ਦੇ ਹੁਨਰ ਵਿਕਾਸ ਸੰਬੰਧੀ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੇ ਲਈ ਗੁਰੂ ਕੀ ਨਗਰੀ ਪਹੁੰਚੇ ਸਨ। ਉਹਨਾਂ ਪੰਜਾਬ ਨੂੰ ਸਕਿੱਲ ਮੈਨ ਪਾਵਰ ਦੀ ਹੱਬ ਬਣਾਉਣ ਦੀ ਯੋਜਨਾ ਬਾਰੇ ਵੀ ਐਲਾਨ ਕੀਤਾ। ਫਿਰ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤੇਲ ਦੀਆਂ ਕੀਮਤਾਂ ਕੌਮਾਂਤਰੀ ਬਾਜ਼ਾਰ ਨਾਲ ਰੋਜ਼ਾਨਾ ਤੈਅ ਹੁੰਦੀਆਂ ਨੇ, ਅਤੇ ਅਮਰੀਕਾ ਦੇ ਵਿੱਚ ਆਏ ਹੜ੍ਹਾਂ ਕਰਕੇ 13% ਰਿਫਾਇਨਰੀ ਤੇਲ ਘੱਟ ਹੋਇਆ, ਜਿਸ ਕਾਰਨ ਥੋੜ੍ਹੇ ਦਿਨਾਂ ਵਿੱਚ ਕੀਮਤਾਂ ਦੇ ਅੰਦਰ ਉਛਾਲ ਕਾਫੀ ਆਇਆ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਅਸੀਂ ਇਹ ਗੱਲ ਕਹਾਂਗੇ ਕਿ ਕੱਚੇ ਤੇਲ ਦੀਆਂ ਕੀਮਤਾਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹੀ ਘੱਟ ਰਹੀਆਂ ਨੇ, ਪਰ ਭਾਰਤ ਦੇ ਵਿੱਚ ਤੇਲ ਦੀਆਂ ਕੀਮਤਾਂ ਉਦੋਂ ਤੋਂ ਲਗਾਤਾਰ ਵੱਧ ਰਹੀਆਂ ਜਦੋਂ ਤੋਂ ਹਰ ਰੋਜ਼ ਇਹ ਆਪਣੀ ਮਰਜ਼ੀ ਦੇ ਨਾਲ ਤੇਲ ਦਾ ਭਾਅ ਤੈਅ ਕਰਦੇ ਨੇ। ਪਹਿਲਾਂ ਇਹ ਹਰ ਰੋਜ਼ ਦਾ ਕੰਮ ਨਹੀਂ ਸੀ ਹੁੰਦਾ, ਪਹਿਲਾਂ ਇਹ 15 ਦਿਨ ਬਾਅਦ, ਮਹੀਨੇ ਬਾਅਦ ਸਾਰਾ ਸਿਸਟਮ ਹੁੰਦਾ ਸੀ ਕਿ ਤੇਲ ਦਾ ਭਾਅ ਕਿੰਨਾ ਤੈਅ ਹੋਣਾ। ਉਦੋਂ 2 ਰੁਪਏ, ਕਦੇ 1.5 ਰੁਪਇਆ, ਕਦੇ 80 ਪੈਸੇ, ਕਦੇ 3 ਰੁਪਏ ਤੇਲ ਦਾ ਮੁੱਲ ਵੱਧਦਾ ਸੀ, ਪਰ ਹੁਣ ਥੋੜ੍ਹੇ ਥੋੜ੍ਹੇ ਪੈਸੇ ਕਰਕੇ, ਕਦੇ 10 ਪੈਸੇ, ਕਦੇ 25 ਪੈਸੇ, ਕਦੇ 30 ਪੈਸੇ ਲੀਟਰ ਪਿੱਛੇ ਵਧਾ ਕੇ ਉਸ ਥਾਂ ਦੇ ਉੱਤੇ ਤੇਲ ਦੀਆਂ ਕੀਮਤਾਂ ਪਹੁੰਚਾ ਦਿੱਤੀਆਂ ਗਈਆਂ, ਜਿੱਥੇ ਲੋਕਾਂ ਦਾ ਰੋਸ ਫੁੱਟਣਾ ਕੁਦਰਤੀ ਸੀ। ਸੋ ਧਰਮਿੰਦਰ ਪ੍ਰਧਾਨ ਜਿਹੜੇ ਕਿ ਭਾਰਤ ਦੇ ਪੈਟਰੋਲੀਅਮ ਮੰਤਰੀ ਨੇ, ਜਿਹੜਾ ਉਹਨਾਂ ਦੇ ਵੱਲੋਂ ਹੁਣ ਬਿਆਨ ਦਿੱਤਾ ਗਿਆ ਮੀਡੀਏ ਦੇ ਵਿੱਚ ਖਬਰਾਂ ਆਉਣ ਤੋਂ ਬਾਅਦ, ਇਹਨਾਂ ਨੂੰ ਪਹਿਲਾਂ ਵੀ ਸੋਚਣਾ ਚਾਹੀਦਾ ਸੀ, ਕਿਉਂਕਿ ਮੋਦੀ ਸਰਕਾਰ ਆ ਜਿਹੜੀ ਉਹ ਆਈ ਸੀ ਇਸ ਗੱਲ ਨੂੰ ਕਹਿ ਕੇ ਸੱਤਾ ਦੇ ਵਿੱਚ ਕਿ ਜੋ ਕੁਝ UPA ਦੀ ਸਰਕਾਰ ਕਰ ਰਹੀ ਹੈ ਉਹ ਅਸੀਂ ਬਿਲਕੁਲ ਨਹੀਂ ਕਰਾਂਗੇ, ਅਤੇ ਇਹਨਾਂ ਦੇ ਕਹਿਣ ਦੇ ਮੁਤਾਬਕ UPA ਦੀ ਸਰਕਾਰ ਮਹਿੰਗਾਈ ਵਧਾ ਰਹੀ ਆ, ਹੋਰ ਕੁਝ ਕਰ ਨਹੀਂ ਰਹੀ, ਪਰ ਉਹੀ ਕੁਝ ਹੁਣ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਫਿਰ ਲੋਕ ਇਹ ਸੋਚਦੇ ਨੇ ਕਿ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਅਤੇ ਮੋਦੀ ਦੀ ਸਰਕਾਰ ਦੇ ਵਿੱਚ ਫਰਕ ਕੀ ਹੈ। ਪਹਿਲਾਂ ਲੋਕ ਕਹਿੰਦੇ ਹੁੰਦੇ ਸਨ ਕਿ ਮਨਮੋਹਨ ਸਿੰਘ ਇੱਕ ਚੁੱਪ ਕੀਤਾ ਪ੍ਰਧਾਨ ਮੰਤਰੀ ਹੈ, ਉਹਨੂੰ ਬੋਲਣ ਦਾ ਕੋਈ ਮੌਕਾ ਨਹੀਂ ਮਿਲਦਾ, ਉਹ ਤਾਂ ਵਿਚਾਰਾ ਚੁੱਪ ਕੀਤਾ ਜਾ ਬੰਦਾ, ਉਹ ਤਾਂ ਰਿਮੋਟ ਨਾਲ ਚੱਲਣ ਵਾਲਾ ਇਨਸਾਨ ਹੈ। ਪਰ ਹੁਣ ਲੋਕਾਂ ਦੇ ਵੱਡੇ ਹਿੱਸੇ ਦੇ ਵਿਚਾਰ ਬਦਲੇ ਨੇ, ਲੋਕਾਂ ਦੀ ਧਾਰਨਾ ਬਦਲੀ ਹੈ, ਕਿਉਂਕਿ ਮੈਂ ਪੜ੍ਹਦਾ ਰਹਿੰਦਾ, ਵੱਖ ਵੱਖ ਥਾਵਾਂ 'ਤੇ ਸੁਣਦਾ ਰਹਿੰਦਾ, ਲੋਕ ਇਹ ਗੱਲ ਕਹਿੰਦੇ ਨੇ ਕਿ ਉਹ ਬੰਦਾ ਚੁੱਪ ਕਰਕੇ ਦੇਸ਼ ਦੇ ਬਾਬਤ ਸੋਚਦਾ ਸੀ, ਪਰ ਹੁਣ ਵਾਲੇ ਪ੍ਰਧਾਨ ਮੰਤਰੀ ਸਾਹਿਬ ਰੌਲਾ ਵੱਧ ਪਾਉਂਦੇ ਨੇ, ਪਰ ਦੇਸ਼ ਦੇ ਲੋਕਾਂ ਬਾਬਤ, ਦੇਸ਼ ਦੀ ਅਰਥ ਵਿਵਸਥਾ ਦੇ ਬਾਬਤ ਬਹੁਤ ਘੱਟ ਸੋਚਦੇ ਨੇ। ਲੋਕਾਂ ਦੇ ਵੱਡੇ ਹਿੱਸੇ ਦੀ ਇਹ ਵੀ ਧਾਰਨਾ ਬਣ ਚੁੱਕੀ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਸਰਕਾਰ ਹੈ ਇਹ ਕਾਲੇ ਕਦਮੀ ਕੰਮ ਕਰਦੀ ਹੈ, ਇਹਨਾਂ ਦੇ ਵੱਲੋਂ ਨੁਕਸਾਨ ਨਹੀਂ ਦੇਖੇ ਜਾਂਦੇ ਕਿ ਜੇਕਰ ਅਸੀਂ ਆਹ ਫੈਸਲਾ ਕਰ ਲਿਆ ਤਾਂ ਆਹ ਨੁਕਸਾਨ ਹੋ ਜਾਏਗਾ, ਇਹ ਕੰਮ ਕਰਕੇ ਬਾਅਦ ਦੇ ਵਿੱਚ ਸੋਚਦੇ ਨੇ ਸਾਡੇ ਕੋਲੋਂ ਕੀ ਹੋ ਗਿਆ। ਨੋਟਬੰਦੀ ਦਾ 1 ਪੈਸੇ ਦਾ ਲਾਭ ਭਾਰਤ ਦੇ ਵਿੱਚ ਨਹੀਂ ਹੋਇਆ,
ਜੀ ਐਸ ਟੀ ਦਾ ਕਿੰਨਾ ਕੁ ਲਾਭ ਹੋਏਗਾ ਇਹ ਵਕਤ ਦੱਸ ਦੇਵੇਗਾ, ਹਾਲੇ ਤੱਕ ਉਹ ਵੀ ਨਹੀਂ ਦਿਸ ਰਿਹਾ। ਸੋ ਭਵਿੱਖ ਦੇ ਵਿੱਚ ਭਾਰਤ ਦੀ ਆਰਥਿਕਤਾ ਜਿਹੜੀ ਉਹ ਕਿੱਥੇ ਕੁ ਖੜੇਗੀ, ਅਰਥ ਵਿਵਸਥਾ ਮਜ਼ਬੂਤ ਹੋਏਗੀ ਜਾਂ ਹੋਰ ਡਾਵਾਂਡੋਲ ਹੋਏਗੀ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਜਿਵੇਂ ਜਿਵੇਂ ਕੋਈ ਨਾ ਕੋਈ ਘਟਨਾਕ੍ਰਮ ਵਾਪਰਦਾ, ਉਹਦੇ ਨਾਲ ਬਹੁਤ ਸਾਰੀਆਂ ਇਹ ਗੱਲਾਂ ਜੁੜੀਆਂ ਹੁੰਦੀਆਂ ਨੇ। ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਪ੍ਰੋਗਰਾਮ ਖਬਰ ਦੀ ਖਬਰ ਲੈ ਕੇ ਇਸੇ ਵਕਤ ਫਿਰ ਹਾਜ਼ਰ ਹੋਵਾਂਗੇ। ਤੁਸੀਂ ਲਗਾਤਾਰ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀ ਵੀ, ਤੁਹਾਡਾ ਆਪਣਾ, ਤੁਹਾਡੇ ਲਈ।